ਹਾਂਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਕਾਪੀ ਟੂ ਆਲ। ਆਪਾਂ ਪਹੁੰਚ ਗਏ ਜਿਮ। ਓ ਮਾਈ ਗੋਡ, ਦੇਖੋ ਤੁਸੀਂ ਬੱਦਲ ਵੇਖੋ ਉੱਤੇ। ਅਤੇ ਅੱਜ ਆਪਣਾ ਹੈਗਾ ਸੈਕਿੰਡ ਡੇ ਅੱਜ ਆਪਾਂ ਲਾਵਾਂਗੇ ਪੁੱਲ ਡੇ। ਅਤੇ ਕੱਲ੍ਹ ਆਪਾਂ ਫੁੱਲ ਬੋਡੀ ਵਰਕਆਊਟ ਲਾਇਆ ਸੀਗਾ। ਅਤੇ ਥੈਂਕ ਯੂ ਬਈ ਜਿਨ੍ਹਾਂ ਨੇ ਲਾਈਕ ਸ਼ੇਅਰ ਸਬਸਕ੍ਰਾਈਬ ਕੀਤਾ ਚੈਨਲ 'ਤੇ, ਜਿਨ੍ਹਾਂ ਨੇ ਮੇਰੀ ਵੀਡੀਓ ਵੇਖੀ। ਅਤੇ ਆਓ ਤੁਹਾਨੂੰ ਲੈ ਚਲੀਏ ਜਿਮ, ਸਸਤੀ ਪੂਰੀ ਆ। ਨਾ ਦੇਰੀ ਕਰਦੇ ਹੋਏ ਚਲੋ ਪਹੁੰਚਦੇ ਆਪਾਂ ਜਿਮ ਕੋ, ਚੱਕ ਲਈਏ ਸਮਾਨ। ਓ ਵਾਹਿਗੁਰੂ, ਆਓ ਚਲੀਏ, ਆ ਜੋ।
ਹਾਂਜੀ, ਜੋ ਤੁਸੀਂ ਪਹਿਲਾਂ ਦੇਖ ਰਹੇ ਹੋ ਇਹ ਹੈ ਆਕਲੈਂਡ ਦਾ ਵਾਇਆਡਕਟ ਏਰੀਆ, ਜਿੱਥੇ ਲੋਕਾਂ ਮਤਲਬ ਕਿ ਅਮੀਰ ਜ਼ਾਦੇ ਆਪਦੀਆਂ ਬੋਟਾਂ ਖੜਾਉਂਦੇ ਨੇ ਆ ਕੇ। ਅਤੇ ਉੱਥੇ ਮੈਂ ਕਿਹਾ ਬ੍ਰੇਕ ਲੈ ਲਈਏ, ਨਾਲ ਤੁਹਾਨੂੰ ਵਿਖਾ ਦਈਏ ਕਿੱਡੀਆਂ ਕਿੱਡੀਆਂ ਵੱਡੀਆਂ ਬੋਟਾਂ ਨੇ। ਮੈਂ ਲੈਣ ਨੂੰ ਫਿਰਦਾ ਸੀਗਾ, ਪਰ ਪੈਸੇ ਨਹੀਂ ਹੈਗੇ ਯਾਰ, ਕੀ ਕਰੀਏ। ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਯਾਰ ਤੁਸੀਂ। ਅਤੇ ਇੰਨਾ ਕੁ ਆਪਣਾ ਵਲੋਗ ਸੀਗਾ ਬਈ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਪਿਆਰ ਦਿਓ। ਇੰਨਾ ਕੀ ਬਣਾਵਾਂਗੇ, ਹੌਲੀ ਹੌਲੀ ਕਰਾਂਗੇ, ਅੱਗੇ ਵਧਾਂਗੇ। ਬਸ ਤੁਸੀਂ ਪਿਆਰ ਦੇਣੋਂ ਨਾ ਹਟਿਓ। ਓਕੇ ਜੀ, ਬਾਏ।